प्यारे बच्चों, सत श्री अकाल। अज बेटा आपां अपने अठवीं दी पंजाबी दी पाठ पुस्तक विच दर्ज पाठ 12 पंजाब दा सुपन साज डॉक्टर महिंदर सिंह रंधावा बारे गल करांगे। डॉक्टर महिंदर सिंह रंधावा एक बहुपक्षी शख्सियत सी। उसनू पंजाब दा सुपन साज कहा गया कि पंजाब बारे उन्हें बहुत सारे सुपने सजाए। सिर्फ सुपने सजाए ही नहीं, उन्होंने वध तो वध पूरा करन दा यतन किया। हुण जदों आपां इह लेख पढ़ांगे तां तुहानूं पता लगूगा कि असल दे विच जिहड़ा पंजाब अज असीं देखदे हैं, जिहड़े पंजाब दे विच रह रहे हैं, उहदे विच किन्ना महान योगदान है उन्हूं इत्थों तक लैके जाण विच डॉक्टर महिंदर सिंह रंधावा दा। हुण डॉक्टर महिंदर सिंह रंधावा है जिहड़ा, उह साहित, सभ्याचार, ज्ञान विज्ञान हर एक पक्ष नाल संबंध रखदा सी। बहुते महान व्यक्ति है जिहड़े इन्हां विचों किसी एक पक्ष नाल ही संबंधित हुंदे ने, पर इह आपां तां ही गल कीती है कि उह बहुपक्षी शख्सियत सी। उसकी शख्सियत दे अनेकां पक्ष सीगे। उह बहुत सारियां उच्चियां पदवियां ते रहे पंजाब दे विच, पंजाब तों बाहर भी, पर उन्हां दे मन दे विच ही पंजाब वसिया होया सी। इत्थों दी मिट्टी नूं उह बहुत प्यार करदे सी। सब तों पहला इस लेख दे विच असीं पढ़दे हैं कि लोक गीत इकट्ठे कीते इस व्यक्ति ने। लोक गीत बेटा जिहड़े लोकां द्वारा ही सिरजे जांदे ने गीत, उह लोक गीत हुंदे है। हुण इह आम तौर ते लोकां दे मनां दे विच्चों ही इन्हां दी सिरजणा हुंदी है, तां इस व्यक्ति ने इन्हां गीतां नूं संभालण बारे सोचिया तां जो आउण वालियां पीढ़ियां इन्हां तों जाणू हो सकण। उन्हें पंजाब, हिमाचल प्रदेश, कांगड़ा, कुल्लू ते हरियाणा, इत्थों दे हर एक राज है जिहड़ा, उत्थों दे लोक गीतां नूं जिवें उह सीगे उवें दे उवें संभालण दी यतन कीता ते अनेकां पुस्तकां दे विच सांभिया, जिन्हां विचों प्रमुख पुस्तकां है पंजाब दे लोक गीत, कुल्लू दे लोक गीत, कांगड़ा दे लोक गीत, हरियाणा दे लोक गीत, यानी कि हर राज दे लोक गीतां नूं एक वक्खरी जिहड़ी पुस्तक है उहदा रूप देता ते उस दे विच इन्हां ने सांभिया, जिहड़े अज वी जदों असीं चाहिए उह लोक गीत है जिहड़े कढ के पढ़ सकदे हैं। ਉਹ ਵਿਅਕਤੀਆਂ ਦੇ ਨਾਲ, ਲੋਕਾਂ ਦੇ ਨਾਲ ਖਤਮ ਨਹੀਂ ਹੋਏ, ਜਿਉਂਦੇ ਰਹੇ। ਤਾਂ ਇਸ ਤਰ੍ਹਾਂ ਦੀ ਸੋਚ ਰੱਖਣ ਵਾਲਾ ਇਹ ਵਿਅਕਤੀ ਹੈ ਜਿਹੜਾ, ਇਹਦਾ ਜਨਮ 2 ਫਰਵਰੀ 1909 ਨੂੰ ਸਰਦਾਰ ਸ਼ੇਰ ਸਿੰਘ ਦੇ ਘਰ ਹੋਇਆ, ਜੀਰਾ ਵਿਖੇ। ਪਰ ਉਹਦਾ ਜਿਹੜਾ ਜੱਦੀ ਪਿੰਡ ਹੈ ਉਹ ਬੌਂਦਲਾ ਸੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਤਾਂ ਇਹ ਵਿਅਕਤੀ ਹੈ ਜਿਹੜਾ ਬਹੁਤ ਪੜ੍ਹਿਆ ਲਿਖਿਆ ਸੀ। 1924 ਦੇ ਵਿੱਚ ਖਾਲਸਾ ਹਾਈ ਸਕੂਲ ਮੁਕਤਸਰ ਤੋਂ ਇਸ ਵਿਅਕਤੀ ਨੇ 10ਵੀਂ ਕੀਤੀ ਤੇ ਗੌਰਮੈਂਟ ਕਾਲਜ ਲਾਹੌਰ ਤੋਂ 1930 ਦੇ ਵਿੱਚ MSc ਕੀਤੀ ਤੇ 1934 ਦੇ ਵਿੱਚ ਲੰਡਨ ਤੋਂ ICS ਦੀ ਪ੍ਰਤੀਯੋਗਤਾ ਪਾਸ ਕੀਤੀ। ਤਾਂ ਇੰਨੀ ਪੜ੍ਹਾਈ ਲਿਖਾਈ ਤੋਂ ਬਾਅਦ ਉਹ ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ ਤੇ ਪੰਜਾਬ, ਇੱਥੋਂ ਦੇ ਬਹੁਤ ਉੱਚੀਆਂ ਪਦਵੀਆਂ 'ਤੇ ਕੰਮ ਕਰਦੇ ਰਹੇ ਤੇ ਚੰਡੀਗੜ੍ਹ ਦੇ ਮੁੱਖ ਕਮਿਸ਼ਨਰ ਵੀ ਰਹੇ। ਕਾਫੀ ਸਮਾਂ ਦੇ ਲਈ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉਪ ਕੁਲਪਤੀ ਵੀ ਰਹੇ ਤੇ ਇੱਥੇ ਇਹਨਾਂ ਨੇ ਅਜਿਹੀ ਖੋਜ ਕੀਤੀ ਜਿਸ ਦੇ ਕਾਰਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਆਪ ਨੂੰ ਡਾਕਟਰੇਟ ਦੀ ਡਿਗਰੀ ਵੀ ਪ੍ਰਾਪਤ ਹੋਈ। ਤਾਂ ਬੇਟਾ ਜਦੋਂ ਉਹ ਪੰਜਾਬ ਦੇ ਵਿਕਾਸ ਕਮਿਸ਼ਨਰ ਬਣੇ ਉਦੋਂ ਤੋਂ ਹੀ ਉਹਨਾਂ ਨੇ ਸੋਚਿਆ, ਪੰਜਾਬ ਬਾਰੇ ਸੁਪਨੇ ਲਏ ਕਿ ਜਿੰਨਾ ਹੋ ਸਕਿਆ ਮੈਂ ਪੰਜਾਬ ਨੂੰ ਇੱਕ ਬਹੁਤ ਸੋਹਣਾ ਰਾਜ ਬਣਾ ਦੇਊਂਗਾ। ਇੱਥੋਂ ਦੇ ਖੇਤਾਂ ਦੇ ਵਿੱਚ ਟਰੈਕਟਰ ਹੈ ਜਿਹੜੇ ਉਹ ਭੱਜੇ ਫਿਰਦੇ ਹੋਣਗੇ, ਇੱਥੋਂ ਦੇ ਖੇਤਾਂ ਨੂੰ ਟਿਊਬਵੈੱਲ ਦੇ ਨਾਲ ਪਾਣੀ ਮਿਲੂਗਾ, ਕਿਸਾਨ ਹੈ ਜਿਹੜੇ ਉਹ ਨਵੇਂ ਢੰਗਾਂ ਦੇ ਨਾਲ ਖੇਤੀ ਕਰਨਗੇ, ਖੇਤਾਂ 'ਚ ਉਹਨਾਂ ਦੇ ਸੋਹਣੇ ਫੁੱਲਾਂ ਨਾਲ ਸਜੇ ਘਰ ਹੋਣਗੇ, ਖੇਤੀ ਕਰਨ ਲਈ ਉਹਨਾਂ ਕੋਲ ਮਸ਼ੀਨਾਂ ਹੋਣਗੀਆਂ, ਰਸਾਇਣਕ ਖਾਦਾਂ ਦੀ ਵਰਤੋਂ ਕਰਨਗੇ। ਤਾਂ ਉਹਨਾਂ ਨੇ
क्योंकि पंजाब है जिहड़ा वो खेती प्रधान राज सी, इस करके खेतीबाड़ी दे महत्व नूं समझिया ते भारत दे विच यूनिवर्सिटियां दी स्थापना करन दी प्रेरणा है जिहड़ी वो सब तो पहला इस व्यक्ति ने ही दित्ती। उन्होंने बहुत सारियां स्कीमां बनाईयां कि पंजाब दे जिहड़े किसान है वो फायदा लै सकण, जिन्हां विचों प्रमुख है घणी खेती जिला प्रोग्राम, घणी खेती इलाका प्रोग्राम, विशेष खेती रेडियो प्रोग्राम, खेती साहित दी सिरजना, प्रचार ते प्रसार। यह सारे प्रोग्राम है जिहड़े वो साड़ी जिहड़ी खेतीबाड़ी है उसनू प्रफुल्लित करन ते जोर दिंदे सी, जिहदे विच उन्नत ढंग खेती दे वरते जाण। तां उन्हां दी पहल कारण ही जिहड़ा पंजाब, हरियाणा, हिमाचल प्रदेश, दिल्ली ते यूपी दे पिंडां दा विकास होया। उन्होंने लोगों नूं प्रेरणा दित्ती कि खेतीबाड़ी दे नाल पशु पालन, फलां जां फुल्लां दी खेती है जिहड़ी वह भी की जा सकती है। वो जिस भी पदवी ते रहे बेटा उन्होंने बहुत मेहनत नाल काम किया। बहुत आलसी लोग है जिहड़े उन्होंने बिल्कुल पसंद नहीं सी, वो आप हमेशा पंजाबी बोलते सी, बहुत ज़्यादा काम करते सी ते दूसरे लोगों तो भी काम लेंदे सी। वो कलाकारां, लेखकां, बुद्धिजीवियां दी कदर करते सी। उन्होंने भारतीय खेती का इतिहास है जिहड़ा वह चार जिल्दां विच लिखिया, जिसनू भारतीय खेती का सब तो प्रमाणिक इतिहास मन्निया जांदा है। उन्हां नूं बेटा ये पता सी कि पंजाब का किसान है जिहड़ा वह मेहनत तो बहुत करता है पर उहदे पल्ले कुछ पैंदा नहीं। इसलिए उन्होंने उस किसान की खुशहाली के सुपने देखे ते उन्हां सुपनियां नूं पूरा करन दी कोशिश भी कीती। उन्होंने खेतां नूं वाहुण दे विज्ञानिक ढंग, बीजण दे विज्ञानिक ढंग, फसलां नूं खादां पाउण, कीड़ियां तों बचाउण, कीड़े मार दवाइयां छिड़कण दे ढंग, ये सारे दसण दे लई यूनिवर्सिटी दे विच इक विभाग कायम कीता। उह किसानां नूं समें समें इन्हां सारियां गल्लां बारे जानकारी दिंदा सी, किसान मेले ला के उन्हां दियां मुश्किलां हल करन दी कोशिश करदा सी ते नाल ही उन्हां नूं आमदन वधाउण लई खेतीबाड़ी दे नाल होर सहायक कीते है जिहड़े उन्हां दी सिखलाई भी मुफ्त दिंदा सी, जिहड़ा अज भी चल रहा है। दूजा जिहड़ा है रंधावा जी, उन्होंने पंजाब दे सभ्याचार नूं भी उपर चक्कण दी बहुत कोशिश कीती। उन्होंने पता सी कि समा जिहड़ा बदल रहा है, बदल रहे समय दे विच पुरानियां चीज़ां जिहड़ियां वह हौली हौली खत्म हो जाणियां क्योंकि सानू उन्हां दी लोड़ ही नहीं रहनी। पर वह सोचते सी जे खत्म हो गईयां तां असीं आउण वाली पीढ़ी नूं की दिखावांगे, उन्हां नूं किवें इन्हां चीज़ां बारे दसांगे। तां इस गल दे कारण, इस सोच दे कारण उन्होंने पिंडां च पेंडू अजायब घर बनवाए ते खेतीबाड़ी यूनिवर्सिटी लुधियाणा दे विच पेंडू सभ्याचार दा ज्यौंदा जागदा अजायब घर बनाया। इस अजायब घर दे विच की है, रसोई दियां चीज़ां जिवें थाल, कौले, गलास, छन्ने, मिट्टी दियां टिंडां, चवक्कली, बैड, दरियां, फुलकारियां, बाग, चक्की, चिमटा, चरखा, पीढ़ियां, मूड़े, हुण इन्हां विचों बहुतियां चीज़ां तां तुहानूं भी नहीं पता होणियां कि इह की है, पर उत्थे सारियां संभालियां होईयां तां जो साडियां इह आउण वालियां पीढ़ियां जिहड़ियां उह जाण सकण कि पहलां साडे पंजाब दे विच इह चीज़ां प्रचलित सी, किस किस काम इह आउंदियां सी। ਤਾਂ ਉਹ ਪੰਜਾਬੀ ਦਾ ਅਖਬਾਰ ਹੈ ਜਿਹੜਾ ਟ੍ਰਿਬਿਊਨ, ਉਹਦੇ ਟਰੱਸਟੀ ਵੀ ਰਹੇ। ਪੰਜਾਬੀ ਭਾਸ਼ਾ ਨੂੰ ਉਹ ਬਹੁਤ ਪਿਆਰ ਕਰਦੇ ਸੀ। ਉਹਨਾਂ ਨੇ ਜਿੰਨਾ ਵੀ ਵੱਧ ਤੋਂ ਵੱਧ ਕੋਸ਼ਿਸ਼ ਉਹ ਕਰ ਸਕਦੇ ਸੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਯਤਨ ਕੀਤੇ। ਜਦੋਂ ਕੋਈ ਉਹਨਾਂ ਨਾਲ ਅੰਗਰੇਜ਼ੀ 'ਚ ਗੱਲ ਕਰਦਾ ਤਾਂ ਉਹ ਹਮੇਸ਼ਾ ਪੰਜਾਬੀ ਦੇ ਵਿੱਚ ਹੀ ਕੋਸ਼ਿਸ਼ ਕਰਦੇ ਅਤੇ ਜਵਾਬ ਦੇਣ ਲਈ ਕਹਿੰਦੇ। ਉਹਨਾਂ ਨੂੰ ਇਉਂ ਲੱਗਦਾ ਸੀ ਕਿ ਅਸੀਂ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਆਪਣੇ ਗੱਲ ਬਹੁਤ ਵਧੀਆ ਢੰਗ ਨਾਲ ਦੂਜੇ ਤੱਕ ਪਹੁੰਚਾ ਸਕਦੇ ਹਾਂ। ਬਾਕੀ ਚੰਡੀਗੜ੍ਹ ਨੂੰ ਇੰਨਾ ਸੋਹਣਾ ਬਣਾਉਣ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ। ਚੰਡੀਗੜ੍ਹ ਵਿੱਚ ਰੋਜ਼ ਗਾਰਡਨ ਦੇ ਵਿੱਚ 1000 ਤੋਂ ਵੱਧ ਗੁਲਾਬ ਦੇ ਫੁੱਲਾਂ ਦੀਆਂ ਕਿਸਮਾਂ ਜਿਹੜੀਆਂ ਦੂਜੇ ਦੇਸ਼ਾਂ ਤੋਂ, ਰਾਜਾਂ ਤੋਂ ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਮੰਗਵਾਈਆਂ ਸੀ।
ਚੰਡੀਗੜ੍ਹ ਦੀਆਂ ਸੜਕਾਂ ਦੇ ਦੋਹੀ ਪਾਸੇ ਜਿਹੜੇ ਰੰਗ ਬਿਰੰਗੇ ਫੁੱਲ ਲੱਗੇ ਹੋਏ ਨੇ, ਇਹ ਉਹਨਾਂ ਦੀ ਹੀ ਸੋਚ ਦਾ ਸਿੱਟਾ ਸੀ। ਚੰਡੀਗੜ੍ਹ ਦੇ ਸੈਕਟਰ 10 ਵਿੱਚ ਵੱਡੇ ਵੱਡੇ ਕਲਾਕਾਰਾਂ ਦੀਆਂ ਕਲਾਕ੍ਰਿਤਾਂ ਦੀ ਪ੍ਰਦਰਸ਼ਨੀ ਹੈ ਜਿਹੜੀ, ਉਹ ਵੀ ਉਹਨਾਂ ਨੇ ਹੀ ਸ਼ੁਰੂਆਤ ਕਰਕੇ ਲਵਾਈ ਸੀ, ਜਿੱਥੇ ਅੱਜ ਵੀ ਸਮੇਂ ਸਮੇਂ ਚਿੱਤਰਾਂ ਦੀ ਨੁਮਾਇਸ਼ ਲੱਗਦੀ ਹੈ। ਕਿਸੇ ਨਾ ਕਿਸੇ ਵੱਡੇ ਕਲਾਕਾਰਾਂ ਦੀਆਂ ਪੇਂਟਿੰਗਸ ਦੀ ਨੁਮਾਇਸ਼ ਉੱਥੇ ਹੁਣ ਵੀ ਲੱਗੀ ਹੀ ਰਹਿੰਦੀ ਹੈ। ਉਹਨਾਂ ਨੇ ਬੇਟਾ ਪੰਜਾਬ ਕਲਾ ਪ੍ਰੀਸ਼ਦ ਨਾਂ ਦੀ ਇੱਕ ਸੰਸਥਾ ਵੀ ਕਾਇਮ ਕੀਤੀ, ਜਿੱਥੇ ਕੋਮਲ ਕਲਾਵਾਂ ਨਾਲ ਸੰਬੰਧਿਤ ਲੋਕ ਇੱਕ ਦੂਸਰੇ ਨਾਲ ਵਿਚਾਰ ਵਟਾਂਦਰਾ ਕਰਦੇ ਹੈ, ਆਪਣੇ ਸੱਭਿਆਚਾਰ ਨੂੰ ਅਮੀਰ ਬਣਾਉਣ ਦੀ ਕੋਸ਼ਿਸ਼ ਕਰਦੇ ਹੈ। ਅਤੇ ਉਹਨਾਂ ਦੀ ਯਾਦ ਦੇ ਵਿੱਚ ਰੰਧਾਵਾ ਆਡੀਟੋਰੀਅਮ ਵੀ ਬਣਾਇਆ ਗਿਆ। ਤਾਂ ਹੁਣ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਪੰਜਾਬ ਦਾ ਸੁਪਨ ਸਾਜ ਕਿਉਂ ਕਿਹਾ, ਕਿਉਂਕਿ ਉਹਨਾਂ ਨੇ ਸੋਹਣੇ ਪੰਜਾਬ ਦੇ ਸੁਪਨੇ ਲਏ ਅਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਹਰ ਸੰਭਵ ਯਤਨ ਕੀਤਾ। ਤਾਂ ਇਹ ਵਿਅਕਤੀ ਹੈ ਜਿਹੜਾ ਬੇਟਾ, ਉਹ 3 ਮਾਰਚ 1986 ਨੂੰ ਸਾਨੂੰ ਵਿਛੋੜਾ ਦੇ ਗਿਆ, ਪਰ ਉਸ ਦੇ ਕੰਮ ਹੈ ਜਿਹੜੇ ਉਹ ਅਸੀਂ ਹਮੇਸ਼ਾ ਹੀ ਯਾਦ ਰੱਖਾਂਗੇ। ਇਹ ਸੀ ਆਪਣਾ ਪਾਠ ਪੰਜਾਬ ਦਾ ਸੁਪਨ ਸਾਜ ਡਾਕਟਰ ਮਹਿੰਦਰ ਸਿੰਘ ਰੰਧਾਵਾ। ਅੱਗੇ ਬੇਟਾ ਇਸ ਪਾਠ ਦਾ ਅਭਿਆਸ ਹੈ, ਜਿਸ ਦੇ ਵਿੱਚ ਦੂਸਰਾ ਪ੍ਰਸ਼ਨ ਔਖੇ ਸ਼ਬਦਾਂ ਦੇ ਅਰਥ ਹੈ, ਤਾਂ ਉਹ ਅਸੀਂ ਪਹਿਲਾਂ ਪੜ੍ਹਾਂਗੇ ਤਾਂ ਜੋ ਤੁਹਾਨੂੰ ਔਖੇ ਸ਼ਬਦਾਂ ਦੇ ਅਰਥ ਪਤਾ ਹੋਣ, ਤਾਂ ਪਾਠ ਪੜ੍ਹਨ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਪਹਿਲਾ ਸ਼ਬਦ ਹੈ ਬਹੁ ਪੱਖੀ, ਇਹਦਾ ਅਰਥ ਹੈ ਕਈ ਪੱਖਾਂ ਜਾਂ ਪਹਿਲੂਆਂ ਵਾਲੀ। ਕਾਰਜ ਖੇਤਰ, ਕੰਮਕਾਰ ਦਾ ਦਾਇਰਾ, ਅੰਦਾਜ਼, ਤੌਰ ਤਰੀਕਾ, ਪ੍ਰਤੀਯੋਗਤਾ, ਮੁਕਾਬਲਾ, ਵਿਕਾਸ, ਤਰੱਕੀ ਜਾਂ ਉੱਨਤੀ, ਯੋਗਦਾਨ, ਦੇਣ ਜਾਂ ਸਹਿਯੋਗ, ਹੁਨਰ, ਕਿਸੇ ਕੰਮ ਵਿੱਚ ਮੁਹਾਰਤ, ਕਲਾ ਜਾਂ ਕਾਰੀਗਰੀ, ਪ੍ਰਮਾਣਿਕ, ਸਹੀ ਜਾਂ ਜਿਸ ਲਈ ਕੋਈ ਪ੍ਰਮਾਣ ਹੋਵੇ, ਵਿਸ਼ਾਲ, ਵੱਡਾ, ਸਿਰਜਣਾ, ਰਚਨਾ, ਬਣਾਉਣਾ, ਉਤਪੰਨ, ਪਸਾਰ, ਫੈਲਾ, ਖਿਲਾ ਜਾਂ ਵਿਸਥਾਰ। ਇਹ ਔਖੇ ਸ਼ਬਦਾਂ ਦੇ ਅਰਥ ਸੀ, ਇਹਨਾਂ ਨੂੰ ਸਮਝ ਕੇ ਫਿਰ ਆਪਾਂ ਪਾਠ ਨੂੰ ਪੜ੍ਹਨਾ। ਉਸ ਤੋਂ ਬਾਅਦ ਪਾਠ ਦੇ ਅਭਿਆਸ ਦੇ ਪ੍ਰਸ਼ਨ ਉੱਤਰ ਹੈ। ਪਹਿਲੇ ਦੇ ਗਾਂ ਭਾਗ ਹੈ, ਊੜਾ ਭਾਗ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਕਿੱਥੋਂ ਦੇ ਜੰਮਪਲ ਸਨ, ਉਹਨਾਂ ਨੇ ਕਿਹੜੀ ਕਿਹੜੀ ਵਿੱਦਿਅਕ ਯੋਗਤਾ ਪ੍ਰਾਪਤ ਕੀਤੀ। ਤਾਂ ਕਿੱਥੋਂ ਦੇ ਜੰਮਪਲ ਸੀ ਉਹ? ਇਹਦਾ ਉੱਤਰ ਹੈ, ਡਾਕਟਰ ਰੰਧਾਵਾ ਦਾ ਜਨਮ 2 ਫਰਵਰੀ 1909 ਨੂੰ ਸਰਦਾਰ ਸ਼ੇਰ ਸਿੰਘ ਦੇ ਘਰ ਜੀਰਾ ਵਿਖੇ ਹੋਇਆ। ਉਹਨਾਂ ਦਾ ਜੱਦੀ ਪਿੰਡ ਬੌਂਦਲਾਂ, ਜ਼ਿਲ੍ਹਾ ਹੁਸ਼ਿਆਰਪੁਰ ਹੈ। 1924 ਵਿੱਚ ਖਾਲਸਾ ਹਾਈ ਸਕੂਲ ਮੁਕਤਸਰ ਤੋਂ 10ਵੀਂ ਅਤੇ ਗੌਰਮੈਂਟ ਕਾਲਜ ਲਾਹੌਰ ਤੋਂ 1930 ਵਿੱਚ MSc ਕੀਤੀ ਅਤੇ 1934 ਵਿੱਚ ਲੰਡਨ ਤੋਂ ICS ਦੀ ਪ੍ਰਤੀਯੋਗਤਾ ਪਾਸ ਕੀਤੀ। ਅਗਲਾ ਆੜਾ ਪ੍ਰਸ਼ਨ ਹੈ, ਇੱਕ ਅਧਿਕਾਰੀ ਵਜੋਂ ਡਾਕਟਰ ਰੰਧਾਵਾ ਕਿਹੜੇ ਕਿਹੜੇ ਮੁੱਖ ਅਹੁਦਿਆਂ 'ਤੇ ਸੁਸ਼ੋਭਿਤ ਰਹੇ? ਤਾਂ ਇਹਦਾ ਉੱਤਰ ਹੈ ਕਿ ਉਹਨਾਂ ਨੇ ਬਹੁਤ ਸਾਰੇ ਅਹੁਦੇ ਸੰਭਾਲੇ। ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ ਅਤੇ ਪੰਜਾਬ ਦੇ ਵਿੱਚ ਉਹ ਵੱਖੋ ਵੱਖਰੇ ਉੱਚ ਅਹੁਦਿਆਂ 'ਤੇ ਰਹੇ। ਚੰਡੀਗੜ੍ਹ ਦੇ ਮੁੱਖ ਕਮਿਸ਼ਨਰ ਰਹੇ, ਬਾਅਦ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉਪ ਕੁਲਪਤੀ ਬਣੇ ਅਤੇ ਬਨਸਪਤੀ ਵਿਗਿਆਨ ਦੇ ਸੰਬੰਧ ਵਿੱਚ ਕੀਤੀ ਖੋਜ 'ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਆਪ ਨੂੰ ਡਾਕਟਰੇਟ ਦੀ ਡਿਗਰੀ ਵੀ ਮਿਲੀ। ED ਕੁਸਚਨ ਹੈ, ਪੰਜਾਬ ਵਿੱਚ ਖੇਤੀਬਾੜੀ ਨੂੰ ਉੱਨਤ ਕਰਨ ਲਈ ਡਾਕਟਰ ਰੰਧਾਵਾ ਦਾ ਕੀ ਯੋਗਦਾਨ ਹੈ? ਤਾਂ ਖੇਤੀਬਾੜੀ ਦੇ ਖੇਤਰ ਦੇ ਵਿੱਚ ਉਹਨਾਂ ਦੀ ਕੀ ਦੇਣ ਹੈ ਪੰਜਾਬ ਨੂੰ? ਉਹਨਾਂ ਨੇ ਬੇਟਾ ਸਭ ਤੋਂ ਵੱਧ ਭਾਰਤ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀਆਂ ਸਥਾਪਿਤ ਕਰਨ 'ਤੇ ਜ਼ੋਰ ਦਿੱਤਾ, ਠੀਕ ਹੈ, ਤਾਂ ਜੋ ਇੱਥੇ ਨਵੀਆਂ ਨਵੀਆਂ ਖੋਜਾਂ ਹੈ ਜਿਹੜੀਆਂ ਉਹ ਕੀਤੀਆਂ ਜਾਣ ਅਤੇ ਉਹਨਾਂ ਤੋਂ ਪ੍ਰਾਪਤ ਨਤੀਜੇ ਕਿਸਾਨਾਂ ਤੱਕ ਪਹੁੰਚਾਏ ਜਾਣ। ਇਸ ਲਈ ਉਹਨਾਂ ਨੇ ਕਈ ਸਕੀਮਾਂ ਬਣਾਈਆਂ, ਜਿਨ੍ਹਾਂ ਵਿੱਚ ਘਣੀ ਖੇਤੀ ਜ਼ਿਲ੍ਹਾ ਪ੍ਰੋਗਰਾਮ, ਘਣੀ ਖੇਤੀ ਇਲਾਕਾ ਪ੍ਰੋਗਰਾਮ, ਵਿਸ਼ੇਸ਼ ਖੇਤੀ ਰੇਡੀਓ ਪ੍ਰੋਗਰਾਮ
ਤੇ ਖੇਤੀ ਸਾਹਿਤ ਦੀ ਸਿਰਜਣਾ ਪ੍ਰਚਾਰ ਤੇ ਪ੍ਰਸਾਰ ਹੈ। ਉਸ ਤੋਂ ਇਲਾਵਾ ਉਹਨਾਂ ਨੇ ਜਦੋਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਵਾਗਡੋਰ ਸੰਭਾਲੀ ਤਾਂ ਉਦੋਂ ਤੋਂ ਉਹਨਾਂ ਨੇ ਕਿਸਾਨਾਂ ਨੂੰ ਉੱਨਤ ਖੇਤੀ ਦੇ ਢੰਗ ਤੇ ਨਾਲ ਸਹਾਇਕ ਧੰਦੇ ਜਿਵੇਂ ਪਸ਼ੂ ਪਾਲਣ, ਫਲਾਂ ਤੇ ਫੁੱਲਾਂ ਦੀ ਖੇਤੀ ਕਰਨੀ, ਇਹਨਾਂ ਕੰਮ ਧੰਦਿਆਂ ਬਾਰੇ ਵੀ ਦੱਸਿਆ। ਸੱਸਾ ਪ੍ਰਸ਼ਨ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਸਾਹਿਤ ਦੇ ਖੇਤਰ ਵਿੱਚ ਕਿਉਂ ਪ੍ਰਸਿੱਧ ਹੋਏ? ਤਾਂ ਸਾਹਿਤ ਦੇ ਖੇਤਰ ਵਿੱਚ ਵੀ ਉਹਨਾਂ ਦੀ ਬਹੁਤ ਪ੍ਰਸਿੱਧੀ ਹੈ। ਸਭ ਤੋਂ ਪਹਿਲਾਂ ਇਸ ਵਿਅਕਤੀ ਨੇ ਲੋਕ ਗੀਤ ਇਕੱਠੇ ਕਰਨ ਦਾ ਕੰਮ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਉਸੇ ਰੂਪ ਵਿੱਚ ਸੰਭਾਲਿਆ ਜਿਸ ਰੂਪ ਵਿੱਚ ਉਹ ਲੋਕਾਂ ਵਿੱਚ ਪ੍ਰਚਲਿਤ ਸੀਗੇ। ਇਹ ਉਹਨਾਂ ਨੇ ਪੰਜਾਬ, ਹਿਮਾਚਲ, ਕਾਂਗੜਾ, ਕੁੱਲੂ ਅਤੇ ਹਰਿਆਣਾ ਦੇ ਲੋਕ ਗੀਤ ਇਕੱਠੇ ਕੀਤੇ ਅਤੇ ਉਹਨਾਂ ਨੂੰ ਪੁਸਤਕਾਂ ਦਾ ਰੂਪ ਦਿੱਤਾ। ਪੰਜਾਬ ਦੇ ਲੋਕ ਗੀਤ, ਕੁੱਲੂ ਦੇ ਲੋਕ ਗੀਤ, ਕਾਂਗੜਾ ਦੇ ਲੋਕ ਗੀਤ, ਹਰਿਆਣਾ ਦੇ ਲੋਕ ਗੀਤ ਡਾਕਟਰ ਰੰਧਾਵਾ ਦੀਆਂ ਸਦਾ ਯਾਦ ਰੱਖਣ ਵਾਲੀਆਂ ਪੁਸਤਕਾਂ ਹਨ। ਕੱਕਾ ਪ੍ਰਸ਼ਨ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਸੋਚ ਅਤੇ ਸੁਭਾਅ ਬਾਰੇ ਪਾਠ ਵਿੱਚ ਕੀ ਦੱਸਿਆ ਹੋਇਆ ਹੈ? ਤਾਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਉੱਚੀ ਅਤੇ ਸੁੱਚੀ ਸੋਚ ਵਾਲਾ ਵਿਅਕਤੀ ਸੀ। ਉਸਨੇ ਪੰਜਾਬ ਬਾਰੇ ਸੁਪਨੇ ਲਏ ਅਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਹਰ ਸੰਭਵ ਯਤਨ ਕੀਤਾ। ਜਦੋਂ ਵੀ ਉਹ ਉੱਚ ਪਦਵੀ 'ਤੇ ਆਏ ਤਾਂ ਉਹਨਾਂ ਨੇ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਸਹਾਇਤਾ ਦੇ ਲਈ ਮੁਹਿੰਮ ਚਲਾਈ। ਉਹ ਆਪ ਬਹੁਤ ਮਿਹਨਤੀ ਸੀ ਅਤੇ ਮਿਹਨਤੀ ਵਿਅਕਤੀ ਦੀ ਬਹੁਤ ਕਦਰ ਕਰਦੇ ਸੀ। ਉਹਨਾਂ ਦੇ ਸੁਭਾਅ ਦੇ ਵਿੱਚ ਕੋਈ ਆਲਸ ਨਹੀਂ ਸੀ। ਉਹ ਪੰਜਾਬੀ ਭਾਸ਼ਾ ਨੂੰ ਪਿਆਰ ਕਰਦੇ ਸੀ ਅਤੇ ਆਪ ਵੀ ਕੰਮ ਕਰਦੇ ਸੀ ਅਤੇ ਆਪਣੇ ਸਹਿਯੋਗੀਆਂ ਤੋਂ ਵੀ ਵੱਧ ਤੋਂ ਵੱਧ ਕੰਮ ਲੈਣ ਵਿੱਚ ਵਿਸ਼ਵਾਸ ਰੱਖਦੇ ਸੀ। ਅੱਗੇ ਬੇਟਾ, ਪੰਜਾਬ ਨੂੰ ਸੋਹਣਾ ਬਣਾਉਣ ਲਈ ਡਾਕਟਰ ਰੰਧਾਵਾ ਨੇ ਕੀ ਯਤਨ ਕੀਤੇ? ਪੰਜਾਬ ਨੂੰ ਸੋਹਣਾ ਬਣਾਉਣ ਦੇ ਲਈ ਉਹਨਾਂ ਨੇ ਜਿਸ ਤਰ੍ਹਾਂ ਦੇ ਪੰਜਾਬ ਦੇ ਸੁਪਨੇ ਲਏ ਸੀ, ਉਸ ਤਰ੍ਹਾਂ ਦੇ ਸੁਪਨੇ ਪੂਰੇ ਕਰਨ ਦੇ ਲਈ ਕੋਸ਼ਿਸ਼ਾਂ ਕੀਤੀਆਂ। ਉਹਨਾਂ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਕਿਸਾਨ ਨੂੰ ਖੁਸ਼ਹਾਲ ਦੇਖਣ ਦੇ ਲਈ ਉਸ ਦੀ ਸਹਾਇਤਾ ਕੀਤੀ। ਨਾਲ ਹੀ ਉਹਨਾਂ ਨੇ ਇਹ ਸੁਪਨੇ ਲਏ ਕਿ ਪੰਜਾਬ ਦਾ ਕਿਸਾਨ ਹੈ ਜਿਹੜਾ, ਉਹ ਖੇਤਾਂ ਦੇ ਵਿੱਚ ਰਹਿੰਦਾ ਹੋਊਗਾ, ਉਸਦੇ ਘਰ ਦੇ ਵਿੱਚ ਫੁੱਲ ਬੂਟੇ ਲੱਗੇ ਹੋਣਗੇ, ਉਹ ਆਧੁਨਿਕ ਮਸ਼ੀਨਰੀ ਦੀ ਸਹਾਇਤਾ ਦੇ ਨਾਲ ਖੇਤੀ ਕਰੂਗਾ, ਪੂਰਾ ਖੁਸ਼ਹਾਲ ਹੋਊਗਾ, ਕੀੜੇ ਮਾਰ ਦਵਾਈਆਂ ਦੀ ਵਰਤੋਂ ਕਰੂਗਾ। ਕਿਉਂਕਿ ਉਹਨਾਂ ਦੀ ਸੋਚ ਸੀ ਕਿ ਪੰਜਾਬ ਹੈ ਜਿਹੜਾ ਉਹ ਖੇਤੀ ਪ੍ਰਧਾਨ ਰਾਜ ਹੈ ਅਤੇ ਜੇਕਰ ਇੱਥੋਂ ਦਾ ਕਿਸਾਨ ਖੁਸ਼ਹਾਲ ਹੋਊਗਾ ਤਾਂ ਹੀ ਪੰਜਾਬ ਖੁਸ਼ਹਾਲ ਅਤੇ ਸੋਹਣਾ ਹੋਊਗਾ। ਤਾਂ ਇਸ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਯਤਨ ਕੀਤੇ ਅਤੇ ਪੰਜਾਬ ਦੇ ਕਿਸਾਨ ਨੂੰ ਸਹਾਇਕ ਧੰਦਿਆਂ ਬਾਰੇ ਵੀ ਦੱਸਿਆ। ਅੱਗੇ ਬੇਟਾ, ਡਾਕਟਰ ਰੰਧਾਵਾ ਨੇ ਲੁਧਿਆਣਾ ਵਿਖੇ ਪੇਂਡੂ ਅਜਾਇਬ ਘਰ ਕਿਸ ਮਨੋਰਥ ਨਾਲ ਸਥਾਪਿਤ ਕੀਤਾ? ਯਾਨੀ ਕਿ ਕੀ ਕਾਰਨ ਸੀ, ਕਿਉਂ ਸਥਾਪਿਤ ਕੀਤਾ? ਉਹਨਾਂ ਨੂੰ ਪਤਾ ਸੀ ਕਿ ਸਮਾਂ ਬਦਲ ਰਿਹਾ, ਪੱਛਮੀ ਸੋਚ ਹੈ ਜਿਹੜੀ ਲੋਕ ਅਪਣਾ ਰਹੇ ਹੈ, ਤਾਂ ਹੌਲੀ ਹੌਲੀ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਹੈ ਉਸਨੇ ਖਤਮ ਹੋਣਾ ਸ਼ੁਰੂ ਕਰ ਦੇਣਾ ਹੈ। ਬਹੁਤ ਸਾਰੀਆਂ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਰਹਿਣੀ, ਸਾਡੀ ਗੱਲਬਾਤ ਵਿੱਚੋਂ, ਸਾਡੇ ਕੰਮਕਾਰ ਵਿੱਚੋਂ ਉਹ ਵਸਤਾਂ ਖਤਮ ਹੋ ਜਾਣਗੀਆਂ, ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਹੀ ਨਹੀਂ ਹੋਊਗਾ ਕਿ ਕਿਸੇ ਵੇਲੇ ਇਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਅਸੀਂ ਵਰਤਦੇ ਵੀ ਸੀ। ਤਾਂ ਇਸ ਕਰਕੇ ਉਹਨਾਂ ਨੇ ਇੱਥੇ ਪੇਂਡੂ ਅਜਾਇਬ ਘਰ ਹੈ ਜਿਹੜਾ ਉਹ ਲੁਧਿਆਣਾ ਵਿਖੇ ਸਥਾਪਿਤ ਕੀਤਾ। ਚੰਡੀਗੜ੍ਹ ਨੂੰ ਡਾਕਟਰ ਰੰਧਾਵਾ ਦੀ ਕੀ ਦੇਣ ਹੈ? ਤਾਂ ਚੰਡੀਗੜ੍ਹ ਨੂੰ ਡਾਕਟਰ ਰੰਧਾਵਾ ਦੀ ਬਹੁਤ ਜ਼ਿਆਦਾ ਦੇਣ ਹੈ। ਉਹਨਾਂ ਨੇ ਜਿਸ ਤਰ੍ਹਾਂ ਦਾ ਅੱਜ ਸੋਹਣਾ ਚੰਡੀਗੜ੍ਹ ਅਸੀਂ ਦੇਖਦੇ ਹਾਂ, ਉਹ ਸੋਹਣਾ ਚੰਡੀਗੜ੍ਹ ਬਣਾਉਣ ਦੇ ਲਈ ਪੂਰਾ ਆਪਣਾ ਯੋਗਦਾਨ ਪਾਇਆ। ਇੱਥੋਂ ਦਾ ਜਿਹੜਾ ਰੋਜ਼ ਗਾਰਡਨ ਹੈ ਉਸਦੇ ਵਿੱਚ 1000 ਤੋਂ ਵੱਧ ਗੁਲਾਬ ਦੇ ਫੁੱਲ ਹੈ ਜਿਹੜੇ ਉਹਨਾਂ ਨੇ ਦੂਸਰੇ ਦੇਸ਼ਾਂ ਤੋਂ ਜਾਂ ਰਾਜਾਂ ਤੋਂ ਮੰਗਵਾਏ। ਇਸ ਸੜਕ ਦੇ ਦੋਨੇ ਪਾਸੇ ਲਾਉਣ ਲਈ ਸਜਾਵਟੀ ਬੂਟੇ ਅਤੇ ਦਰਖਤ, ਉਹ ਵੀ ਵੱਖੋ ਵੱਖਰੇ ਰਾਜਾਂ ਤੋਂ ਆਏ। ਚੰਡੀਗੜ੍ਹ 11 ਵਿੱਚ ਉਹਨਾਂ ਨੇ ਕਲਾਕਾਰਾਂ ਦੀਆਂ ਕਲਾਕਿਰਤਾਂ ਲਈ ਉੱਥੇ ਨੁਮਾਇਸ਼ ਲਾਉਣ ਲਈ ਉਹਨਾਂ ਨੇ ਪ੍ਰਦਰਸ਼ਨੀ ਹਾਲ ਬਣਾਇਆ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਕਲਾ ਪ੍ਰੀਸ਼ਦ ਨਾਂ ਦੀ ਸੰਸਥਾ ਕਾਇਮ ਕੀਤੀ, ਜਿੱਥੇ ਕੋਮਲ ਕਲਾਵਾਂ ਨਾਲ ਸੰਬੰਧਿਤ ਵਿਅਕਤੀ ਹੈ ਜਿਹੜੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਦੇ ਹੈ। ਉਸ ਤੋਂ ਬਾਅਦ ਬੇਟਾ, ਤੀਸਰਾ ਪ੍ਰਸ਼ਨ ਹੈ ਜਿਹੜਾ ਉਹ ਵਾਕਾਂ ਵਿੱਚ
ਵਰਤੋਂ ਹੈ ਤਾਂ ਕੁਛ ਸ਼ਬਦ ਸਾਨੂੰ ਦਿੱਤੇ ਹੋਏ ਹੈ ਆਪਾਂ ਵਾਕ ਬਣਾਉਣੇ ਹੈ ਵਾਕ ਦੇ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਹੋਣੀ ਜ਼ਰੂਰੀ ਹੈ ਇਹ ਵਾਕ ਤੁਸੀਂ ਆਪ ਆਪਣੇ ਕੋਲੋਂ ਵੀ ਬਣਾ ਸਕਦੇ ਹੋ ਪਰ ਇੱਕ ਵਾਰ ਮੈਂ ਤੁਹਾਨੂੰ ਬਣਾ ਕੇ ਦੱਸਦੀ ਹਾਂ ਪਹਿਲਾ ਸ਼ਬਦ ਹੈ ਸੁਸ਼ੋਭਿਤ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ ਖਲਕਤ ਸਾਰੀ ਖਲਕਤ ਗੁਰੂ ਨਾਨਕ ਦੇਵ ਜੀ ਨੂੰ ਜਾਣਦੀ ਹੈ ਖਲਕਤ ਹੁੰਦੀ ਹੈ ਦੁਨੀਆ ਸਹੂਲਤ ਸਾਡੇ ਸਕੂਲ ਵਿੱਚ ਠੰਡੇ ਅਤੇ ਸਾਫ਼ ਸੁਥਰੇ ਪਾਣੀ ਦੀ ਸਹੂਲਤ ਹੈ ਉਪਰਾਲੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਪੰਜਾਬ ਨੂੰ ਸੋਹਣਾ ਬਣਾਉਣ ਲਈ ਬਹੁਤ ਉਪਰਾਲੇ ਕੀਤੇ ਪ੍ਰਤਿਭਾ ਅਧਿਆਪਕ ਵਿਦਿਆਰਥੀਆਂ ਦੀ ਪ੍ਰਤਿਭਾ ਨੂੰ ਨਿਖਾਰਨ ਵਿੱਚ ਮਦਦ ਕਰਦਾ ਹੈ ਵਾਗਡੋਰ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੇ ਜਦੋਂ ਖੇਤੀਬਾੜੀ ਯੂਨੀਵਰਸਿਟੀ ਦੀ ਵਾਗਡੋਰ ਸੰਭਾਲੀ ਤਾਂ ਕਿਸਾਨਾਂ ਲਈ ਉਹਨਾਂ ਦੀ ਖੁਸ਼ਹਾਲੀ ਲਈ ਯਤਨ ਕੀਤੇ ਸੁਹਿਰਦਤਾ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੂਸਰਿਆਂ ਨਾਲ ਹਮੇਸ਼ਾ ਸੁਹਿਰਦਤਾ ਭਰਿਆ ਵਤੀਰਾ ਹੀ ਵਰਤਦੇ ਸਨ ਸਹਿਯੋਗੀ ਉਹ ਸਾਡਾ ਸਹਿਯੋਗੀ ਹੈ ਰੁਜ਼ਗਾਰ ਪੰਜਾਬ ਦੇ ਵਿੱਚ ਰੁਜ਼ਗਾਰ ਦੀਆਂ ਅਨੇਕਾਂ ਮੁਹਿੰਮਾਂ ਚੱਲ ਰਹੀਆਂ ਹਨ ਸ਼ਖਸੀਅਤ ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਕ ਬਹੁਪੱਖੀ ਸ਼ਖਸੀ ਪਾੜਨਾ ਮਾਪੇ ਆਪਣੇ ਬੱਚਿਆਂ ਨੂੰ ਸਮੇਂ ਸਮੇਂ ਬੁਰੀ ਸੰਗਤ ਵਿੱਚ ਨਾ ਜਾਣ ਲਈ ਤਾੜਨਾ ਕਰਦੇ ਹਨ ਰਿਣੀ ਸਾਡਾ ਅੱਜ ਦਾ ਪੰਜਾਬ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਦੇਣ ਕਾਰਨ ਉਹਨਾਂ ਦਾ ਰਿਣੀ ਹੈ ਵਿਆਕਰਨ ਭਾਗ ਦੇ ਵਿੱਚ ਅੱਗੇ ਬੇਟਾ ਅਸੀਂ ਕਿਰਿਆ ਵਿਸ਼ੇਸ਼ਣ ਬਾਰੇ ਕਿਤਾਬ ਦੇ ਵਿੱਚ ਦਿੱਤਾ ਹੋਇਆ ਪਰ ਪਹਿਲਾਂ ਅਸੀਂ ਕਿਰਿਆ ਵਿਸ਼ੇਸ਼ਣ ਬਾਰੇ ਵਿਸਥਾਰ ਦੇ ਵਿੱਚ ਗੱਲ ਕਰਾਂਗੇ ਫਿਰ ਹੀ ਅਸੀਂ ਇਹਨਾਂ ਸਤਰਾਂ ਦੇ ਵਿੱਚੋਂ ਕਿਰਿਆ ਵਿਸ਼ੇਸ਼ਤਾ ਪ੍ਰਗਟਾਉਂਦੇ ਸ਼ਬਦ ਹੈ ਜਿਹੜੇ ਉਹਨਾਂ ਦੀ ਚੋਣ ਕਰਾਂਗੇ